ਕੋਰੋਨਾ ਵਾਇਰਸ ਦੇ ਕਹਿਰ ਤੋਂ ਬਚਣ ਦੇ ਲਈ ਪਿੰਡ ਮੂਸੇਵਾਲਾ ਨੂੰ ਸੀਲ ਕਰ ਦਿੱਤਾ ਗਿਆ। ਜੀ ਹਾਂ, ਮਾਨਸਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੋਰੋਨਾ ਵਾਇਰਸ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਚਲਦਿਆਂ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਸਹਿਯੋਗ ਦੇ ਨਾਲ ਪਿੰਡ ਦੀ ਪੰਚਾਇਤ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ ਤੇ ਸਿੱਧੂ ਮੂਸੇਵਾਲੇ ਦੇ ਜੱਦੀ ਪਿੰਡ ਮੂਸੇਵਾਲਾ ਨੂੰ ਸੀਲ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਪਿੰਡ ਦੇ ਵਿੱਚ ਦਾਖਲ ਹੋਣ ਵਾਲਿਆਂ ਤੇ ਸੈਨੇਟਾਈਜ਼ਰ ਦਾ ਵੀ ਛਿੜਕਾਅ ਕੀਤਾ ਜਾ ਰਿਹਾ। ਉਸ ਤੋਂ ਬਾਅਦ ਹੀ ਕਿਸੇ ਨੂੰ ਵੀ ਪਿੰਡ ਦੇ ਵਿੱਚ ਦਾਖਲ ਹੋਣ ਦੀ ਇਜਾਜ਼ਤ ਮਿਲਦੀ ਹੈ। ਇਸ ਮੌਕੇ ਤੇ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦਾ ਕੀ ਕਹਿਣਾ ਸੀ, ਤੁਸੀਂ ਵੀ ਸੁਣੋ। ਮੇਰੀ ਤਾਂ ਬੇਨਤੀ ਹੈ ਸਾਰਿਆਂ ਨੂੰ, ਪੰਜਾਬ ਵਾਸੀਆਂ ਨੂੰ ਤੇ ਭਾਰਤ ਵਾਸੀਆਂ ਨੂੰ, ਯਾਨੀ ਕਿ ਪਿੰਡ ਮੈਂ ਕਹਿੰਦਾ ਦੇਸ਼ ਦੀ ਸਭ ਤੋਂ ਛੋਟੀ ਇਕਾਈ ਹੈ, ਤੇ ਜੇ ਆਪਾਂ ਪਿੰਡ ਪਿੰਡ ਆਈਸੋਲੇਟ ਕਰਨਾ ਸ਼ੁਰੂ ਕਰਾਂਗੇ ਤਾਂ ਹੀ ਆਪਣਾ ਦੇਸ਼ ਆਈਸੋਲੇਟ ਹੋਊਗਾ। ਸੋ ਉਹਦੇ ਤਹਿਤ ਅਸੀਂ ਇੱਕ ਛੋਟਾ ਜਿਹਾ ਸਕੀਮ ਬਣਾਈ ਸੀ, ਇੱਕ ਪਰਫੋਰਮਾ ਜਿਹਾ ਬਣਾਇਆ ਸੀਗਾ ਵੀ ਕਿਵੇਂ ਨਾ ਕਿਵੇਂ ਇਸ ਚੀਜ਼ ਤੋਂ ਬਚਿਆ ਜਾਵੇ। ਅਤੇ ਸਾਡੇ ਦਿਮਾਗ ਦੇ ਵਿੱਚ ਪਹਿਲੀ ਗੱਲ ਇਹੀ ਆਈ ਸੀ ਕਿ ਜਿੰਨੇ ਵੀ ਰਸਤੇ ਆਏ ਸਾਰਿਆਂ ਦੀ ਪਹਿਲੀ ਗੱਲ ਬੰਦੀ ਕੀਤੀ ਜਾਵੇ, ਫਿਰ ਆਫਟਰ ਆਲ ਜਿਨ੍ਹਾਂ ਨੇ ਪਿੰਡ ਦੇ ਵਿੱਚ ਜਾਣਾ ਉਹਨਾਂ ਦਾ ਘੱਟੋ ਘੱਟ ਹੱਥ ਸੈਨੇਟਾਈਜ਼ ਹੋਣ ਉਹ, ਤਾਂ ਕਰਕੇ ਵੀ ਜੇ ਕੋਈ ਇਨਫੈਕਟਡ ਬੰਦਾ ਆਵੇ ਤਾਂ ਉਹ ਕਿਸੇ ਹੋਰ ਨੂੰ ਇਨਫੈਕਟ ਨਾ ਕਰ ਸਕੇ। ਬਸ ਸਾਡਾ ਛੋਟਾ ਜਿਹਾ ਉਪਰਾਲਾ ਸੀਗਾ ਅਤੇ ਅਸੀਂ ਉਸੇ ਤਹਿਤ ਕੱਲ੍ਹ ਯਾਨੀ ਕਿ ਅਸੀਂ ਸਾਰਾ ਫੋਲੋ ਕਰ ਲਿਆ ਸੀਗਾ ਉਸ ਚੀਜ਼ ਨੂੰ, ਅਤੇ ਅਸੀਂ ਕੱਲ੍ਹ ਤੋਂ ਹੀ ਲਾਇਆ ਹੋਇਆ ਜੀ ਦੁਪਹਿਰ ਤੋਂ, ਅਤੇ ਈਵਨ ਜਿਹੜੀ ਇਲਾਕਾ ਪੁਲਿਸ ਹੈ ਪੰਜਾਬ ਪੁਲਿਸ ਉਹ ਵੀ ਬਹੁਤ ਸਾਥ ਦੇ ਰਹੀ ਹੈ, ਯਾਨੀ ਕਿ ਈਵਨ ਹਰੇਕ ਘੰਟੇ ਸਾਡੇ ਕੋਲ ਯਾਨੀ ਕਿ ਇੱਥੇ ਮੁਲਾਜ਼ਮ ਤਾਂ 24 ਘੰਟੇ ਹੀ ਹੁੰਦੇ ਨੇ, ਹੈ ਨਾ, ਜਿਹੜੇ ਪਾਸ ਦੇ ਰਹੇ ਨੇ ਸਾਰਾ ਕੁਛ, ਅਤੇ ਜਿੰਨੀ ਵੀ ਸਾਨੂੰ ਯਾਨੀ ਕਿ ਜ਼ਰੂਰਤ ਜਿੰਨੀ ਵੀ ਸਹਾਇਤਾ ਦੀ ਲੋੜ ਹੈ ਸਾਨੂੰ ਦੇ ਰਹੇ ਨੇ, ਅਤੇ ਅਸੀਂ ਵੀ ਉਹਨਾਂ ਨੂੰ ਸਪੋਰਟ ਕਰ ਰਹੇ ਹਾਂ। ਅਤੇ ਕਾਫੀ ਕੱਲ੍ਹ ਥੋੜ੍ਹਾ ਜਿਹਾ ਹਜੇ ਔਖਾ ਲੱਗ ਰਿਹਾ ਸੀ ਅਤੇ ਅੱਜ ਸਾਰਿਆਂ ਨੂੰ ਆਦਤ ਪੈ ਗਈ ਹੈ ਅਤੇ ਸਾਰੇ ਆਪਣੇ ਹੱਥ ਵਾਸ਼ ਕਰਕੇ ਜਾਂਦੇ ਨੇ। ਇਸ ਨਾਲ ਹੀ DSP ਹਰਜਿੰਦਰ ਸਿੰਘ ਗਿੱਲ ਦਾ ਕਹਿਣਾ ਸੀ ਕਿ ਪਿੰਡ ਦੇ ਵਿੱਚ 20 ਬੰਦਿਆਂ ਦੀ ਟੀਮ ਬਣਾਈ ਗਈ ਹੈ ਜਿਹੜੇ ਕਿ ਅੱਗੇ ਜਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ। ਸਾਡੇ SSP ਸਾਹਿਬ ਡਾਕਟਰ ਨਿੰਦਰ ਭਾਰਗਵ ਜੀ ਨੇ ਇੱਕ ਵਿਲੇਜ VPO ਸਿਸਟਮ ਬਣਾਇਆ ਸੀ, ਵਿਲੇਜ ਪੁਲਿਸ ਆਫਿਸਰ, ਉਹ ਵਿਲੇਜ ਪੁਲਿਸ ਅਫਸਰਾਂ ਨੇ ਜਾ ਕੇ ਲੋਕਾਂ ਨੂੰ ਜਾਗਰੂਕ ਕਰਾਇਆ। ਜਾਗਰੂਕ ਕਰਾ ਕੇ ਅੱਗੇ ਅੱਗੇ ਇਹਨਾਂ ਦੀਆਂ 20-20 ਮੈਂਬਰਾਂ ਦੀਆਂ ਕਮੇਟੀਆਂ ਬਣਾਈਆਂ, ਮੌਜੂਦਾ ਸਰਪੰਚ, ਸਾਬਕਾ ਸਰਪੰਚ, ਫੌਜੀ ਸੰਬੰਧੀ ਪੰਚਾਇਤਾਂ, ਇਹਨਾਂ ਨੂੰ ਅਸੀਂ ਮੈਂਬਰ ਬਣਾਇਆ। ਉਹਨਾਂ ਦਾ ਮੈਂਬਰ ਬਣਾ ਕੇ ਗੁਰਦੁਆਰਿਆਂ 'ਚ ਅਨਾਊਂਸਮੈਂਟਾਂ ਕਰਾਈਆਂ ਸੰਬੰਧੀ, ਇਹਦੇ ਸੰਬੰਧੀ ਸਾਰੇ ਲੋਕਾਂ ਨੂੰ ਜਾਗਰਿਤ ਕਰਾਇਆ ਉਹ VPO ਨੇ ਜਾ ਕੇ। ਉਸੇ ਦਾ ਨਤੀਜਾ ਹੈਗਾ ਵੀ ਕੱਲ੍ਹ ਜਿਹੜਾ ਮੁੰਡਾ ਸਿੰਗਰ ਹੈ ਸਿੱਧੂ ਮੂਸੇਵਾਲਾ, ਉਹਨੇ ਵੀ ਆਪਣੇ ਪਿੰਡ 'ਚ ਇਸੇ ਜਾਗਰਤੀ ਦੇ ਤਹਿਤ ਆਪਣੇ ਪਿੰਡ 'ਚ ਉਪਰਾਲਾ ਕੀਤਾ ਵੀ ਮੇਰੇ ਪਿੰਡ 'ਚ ਵੀ ਕੋਈ ਵੀ ਬੰਦਾ ਆਵੇ ਤਾਂ ਉਹ ਸੈਨੀਟਾਈਜ਼ਰ ਹੋ ਕੇ ਜਾਵੇ, ਹੱਥ ਧੋ ਕੇ ਜਾਵੇ ਜਾਂ ਆਪਣਾ ਮਾਸਕ ਪਾ ਕੇ ਆਵੇ। ਉਹਨੇ ਵੀ ਕੱਲ੍ਹ ਤੋਂ ਆਪਣੀ 5 ਰਸਤੇ ਪਿੰਡਾਂ ਨੂੰ ਪੈਂਦੇ, 5 ਰਸਤੇ ਉਹਨੇ ਸੀਲ ਕਰਕੇ ਇਹ ਸੁਵਿਧਾ ਦਿੱਤੀ ਹੈ। ਸੋ ਅਸੀਂ ਉਹਦੇ ਧੰਨਵਾਦੀ, ਅਸੀਂ ਬਾਕੀਆਂ ਨੂੰ ਵੀ ਅਪੀਲ ਕਰਦੇ ਹਾਂ ਵੀ ਤੁਸੀਂ ਵੀ ਆਪਣੇ ਪਿੰਡਾਂ 'ਚ ਇੱਦਾਂ ਦਾ ਉਪਰਾਲਾ ਕਰੀਏ ਤਾਂ ਕਿ ਸਾਰੇ ਹਮਲਾ ਮਾਰ ਕੇ ਇਹ ਬਿਮਾਰੀ ਤੋਂ ਬਚ ਸਕਣ। ਸਟਾਰ ਕੈਨੇਡਾ ਟੀਵੀ ਲਈ ਮਾਨਸਾ ਤੋਂ ਭੀਸ਼ਮ ਗੋਇਲ ਦੀ ਰਿਪੋਰਟ।